हेलो प्यारे बच्चों बच्चों आज आपा करांगे थोड़ी जमात 8वीं दी पंजाबी दी किताब दे दूजे पाठ जंगलां दे लाभ दे प्रश्न उत्तर। तो चैप्टर नु रीड करन लई तुसी वीडियो देख सकदे हो, असी वीडियो बना रख्या है, लिंक डिस्क्रिप्शन बॉक्स विच दे दित्ता गया है, तुसी चैप्टर नु रीड कर सकदे हो वीडियो देख के। आज करांगे बच्चों पाठ अभ्यास। पहला प्रश्न है ठीक उत्तर अगे सही दा निशान लाओ। बच्चों पहला प्रश्न है कि किसी देश की सेहत लई की जरूरी है। बच्चों सेहत लई जरूरी है जंगल, तो बच्चों आएगा एड़ा सही है, सही का निशान आप लगावांगे जंगल पे। दूजा है पहला पिंडा विच की रिवाज हुंदा सी। बच्चों पहला पिंडा विच रुख लाउण दा रिवाज हुंदा सी, तो बच्चों ऊड़ा आएगा एदे विच। और तीसरा है बच्चों पहाड़ियां नंगियां क्यों होईयां हो गई हैं, तो इसका उत्तर आएगा बच्चों दरखत कटने, दरखत रुख पेड़ एक ही गल है बच्चों ठीक है। और चौथा है बच्चों जड़ी बूटियां कितों किथे उगदियां हैं, तो इसका उत्तर आएगा बच्चों जंगल विच उगदियां हैं, तो बच्चों ऊड़ा आएगा ठीक है। हम बच्चों छोटे उत्तर वाले प्रश्न हैं। पहला प्रश्न है जंगल क्यों जरूरी हैं, तो बच्चों इसका उत्तर आएगा जंगल इस करके जरूरी हैं क्योंकि इस नाल ही धरती उत्ते मनुखा पशुआ ते पंछियां दी होंद संभव है, उन्हां दा जीवन संभव है। दूजा प्रश्न है अन्न दे संकट दा जंगल ते की असर होया, इसका उत्तर आएगा अन्न दे संकट कारण कुछ देशां विच सरकारां ने धरती नूं बाही हेठ लियाउण लई बहुत सारे जंगल कट दित्ते। तीजा प्रश्न है मारुबल विच बरखा मारुथल विच मरुस्थल विच बरखा घट क्यों हुंदी है, तो इसका उत्तर आएगा बच्चों मारुथल जंगली इलाकिया वांग ठंडे नहीं हुंदे सगो गर्म हुंदे हन, इस करके एना उत्ते बदल बिना वर वहे ही लंघ जांदे हन ते इत्थे बरखा घट हुंदी है। मरुथल हुंदे हन बच्चों रेगिस्तान ठीक है। अगला है बच्चों जंगलों की लकड़ केड़िया लोड़ा पूरिया करते हैं, इसका उत्तर आएगा जंगलों की लकड़ मनुखा दिया मकान फर्नीचर किश्तियां जहाज गड्ढे रेड़े बनाउन ते बालन दिया लोड़ा पूरिया करदी करते हैं। पंजवा प्रश्न है बच्चों कविया ने केड़े केड़े रुखां दे गुण गाए हैं, तो इसका उत्तर आएगा कविया ने पिकरा बेरी पिपला ते बोहड़ा दे गीत गाए हैं। हम बच्चों संक्षेप उत्तरां वाले प्रश्न हैं। पहला प्रश्न है वड्डे जंगलां नूं देख के लोग की सोचते हैं, उत्तर वड्डे जंगलां नूं देख कई लोग सोचते हैं कि धरती दे एडे वड्डे वड्डे छोटे व्यर्थ पए हन, एना दी थां वड्डे वड्डे शहर वसाए जा सकते हन ते इस तरह मनुखी रहिन सहिन वधेरे चंगा बनाया जा सकता है। अगला प्रश्न है वड्डे वड्डे शहर बनाउन नाल मनुखी सेहत उत्ते की असर होया, इसका उत्तर आएगा वड्डे वड्डे शहर बनाउन नाल मनुख कुदरत दे महान जंगलां दे खुले ਬੁੱਲੇ ਜੀਵਨ ਤੋਂ ਦੂਰ ਹੁੰਦਾ ਗਿਆ ਅਤੇ ਲੋਹੇ ਇੱਟਾਂ ਤੇ ਸੀਮਿੰਟ ਦੇ ਪਿੰਜਰਿਆਂ ਵਿੱਚ ਆਪਣੇ ਆਪ ਨੂੰ ਕੈਦ ਕਰਦਾ ਗਿਆ, ਜਿਸ ਦੇ ਮਿੱਟੇ ਵਜੇ ਉਸਦੀ ਸਿਹਤ ਡਿੱਗਦੀ ਗਈ। ਪ੍ਰਸ਼ਨ ਤੀਜਾ ਹੈ ਜੰਗਲੀ ਇਲਾਕਿਆਂ ਵਿੱਚ ਮੀਂਹ ਜ਼ਿਆਦਾ ਕਿਉਂ ਪੈਂਦੇ ਹਨ, बच्चों इसका उत्तर आएगा साइंस का असूल है कि जंगलां नाल वायुमंडल बड़ा शीतल रहिंदा है, जदो बदल समुंदर तो उड़ के आउंदे हन तां उह मारुथलां दे गर्म होण करके उन्हां उत्ते बिना मीह पाए लंघ जांदे हन, परंतु जदो उह जंगलां उत्ते लगदे हन तां उत्थे दा वायुमंडल ठंडा होण करके उह ठंडे होके पानी दा रूप धार लैंदे हन ते
ਡਰੇ ਪੈਂਦੇ ਹਨ। ਇਸੇ ਕਰਕੇ ਜੰਗਲਾਂ ਨਾਲ ਢੱਕੇ ਹੋਏ ਪਰਬਤਾਂ ਉੱਤੇ ਮੀਂਹ ਬਹੁਤ ਪੈਂਦੇ ਹਨ, ਪਰੰਤੂ ਮਾਰੂਥਲਾਂ ਉੱਤੇ ਬਹੁਤ ਘੱਟ ਵਰਖਾ ਹੁੰਦੀ ਹੈ। ਅਗਲਾ ਪ੍ਰਸ਼ਨ ਚੌਥਾ ਹੈ, ਤਬਾਹੀ ਤੋਂ ਬਚਣ ਦਾ ਕੀ ਤਰੀਕਾ ਹੈ? ਇਸਦਾ ਉੱਤਰ ਆਏਗਾ, ਤਬਾਹੀ ਤੋਂ ਬਚਣ ਦਾ ਇੱਕ, ਕੁਦਰਤ ਦੇ ਵਿਰੁੱਧ ਨਾ ਚੱਲਿਆ ਜਾਵੇ ਤੇ ਜੰਗਲਾਂ ਨੂੰ ਵੱਢਣਾ ਬੰਦ ਕੀਤਾ ਜਾਵੇ। ਇਸ ਲਈ ਸਾਨੂੰ ਧਰਤੀ ਉੱਤੇ ਵੱਧ ਤੋਂ ਵੱਧ ਰੁੱਖ ਉਗਾਉਣੇ ਚਾਹੀਦੇ ਹਨ, ਤਦ ਹੀ ਅਸੀਂ ਸੋਕੇ ਦੀ ਤਬਾਹੀ ਤੋਂ ਬਚ ਸਕਦੇ। ਅਗਲਾ ਪੰਜਵਾਂ ਪ੍ਰਸ਼ਨ ਹੈ, ਵਿੱਚ ਜੰਗਲ ਕੁਦਰਤ ਦੇ ਬਣਾਏ ਹੋਏ ਹਸਪਤਾਲ ਹਨ, ਦੱਸੋ ਕਿਵੇਂ? ਇਸਦਾ ਉੱਤਰ ਆਏਗਾ, ਕੁਦਰਤ ਨੇ ਮਨੁੱਖੀ ਸਿਹਤ ਨੂੰ ਠੀਕ ਰੱਖਣ ਤੇ ਰੋਗਾਂ ਤੋਂ ਬਚਾਉਣ ਲਈ ਜੰਗਲਾਂ ਦੇ ਪੈਰਾਂ ਵਿੱਚ ਬਹੁਤ ਸਾਰੀਆਂ ਜੜੀਆਂ ਬੂਟੀਆਂ ਰੱਖੀਆਂ ਹਨ। ਇਹਨਾਂ ਵਿੱਚ ਕਈ ਇੰਨੀਆਂ ਨਾਜ਼ੁਕ ਹਨ ਕਿ ਸੰਘਣੇ ਜੰਗਲਾਂ ਤੋਂ ਬਿਨਾਂ ਬਚ ਨਹੀਂ ਸਕਦੀਆਂ। ਇਹਨਾਂ ਜੰਗਲਾਂ ਵਿੱਚੋਂ ਸਿਆਣੇ ਮਨੁੱਖ ਸਾਲਾਂ ਦੀ ਮਿਹਨਤ ਕਰਕੇ ਅਤੇ ਪੜਤਾਲਾਂ ਕਰਕੇ ਮਨੁੱਖਾਂ ਦੇ ਰੋਗਾਂ ਨੂੰ ਕੱਟਣ ਵਾਲੀਆਂ ਜੜੀਆਂ ਬੂਟੀਆਂ ਲਿਆਉਂਦੇ ਹਨ ਰਹੇ ਹਨ। ਇਸ ਤਰ੍ਹਾਂ ਜੰਗਲ ਕੁਦਰਤ ਦੇ ਬਣਾਏ ਹਸਪਤਾਲ ਹਨ। ਹੋਰ ਕੁਝ ਪ੍ਰਸ਼ਨ ਹਨ ਬੱਚੋ, ਜਿਹਦੇ ਵਿੱਚ ਸਾਨੂੰ ਕਰਨਾ ਹੈ ਵਾਕਾਂ ਵਿੱਚ ਵਰਤੋਂ। ਪਹਿਲਾ ਹੈ ਕੁਦਰਤ, ਕੁਦਰਤ ਦਾ ਅਰਥ ਹੁੰਦਾ ਬੱਚੋ ਧਰਤੀ ਤੇ ਉਸਦੇ ਆਲੇ ਦੁਆਲੇ ਬਨਸਪਤੀ ਹੁੰਦੀ ਹੈ ਜਿਹੜੀ। ਇਸਦਾ ਵਾਕਾਂ ਵਿੱਚ ਪ੍ਰਯੋਗ ਹੋਵੇਗਾ, ਪਰਮਾਤਮਾ ਦੀ ਕੁਦਰਤ ਦਾ ਕੋਈ ਪਾਰਾਵਾਰ ਨਹੀਂ। ਦੂਜਾ ਹੈ ਖੁਸ਼ਹਾਲੀ, ਸੁਖਾਂ ਭਰਿਆ ਜੀਵਨ। ਵਿਗਿਆਨ ਕਾਂਡਾਂ ਨੇ ਮਨੁੱਖੀ ਜੀਵਨ ਵਿੱਚ ਬਹੁਤ ਖੁਸ਼ਹਾਲੀ ਲਿਆਂਦੀ ਹੈ। ਤੀਜਾ ਹੈ ਤਜਰਬਾ ਯਾਨੀ ਪ੍ਰਯੋਗ, ਵਿਗਿਆਨੀ ਪ੍ਰਯੋਗਸ਼ਾਲਾ ਵਿੱਚ ਨਵੇਂ ਨਵੇਂ ਤਜਰਬੇ ਕਰਦੇ ਹਨ। ਅਗਲਾ ਹੈ ਰਿਵਾਜ ਵਿੱਚੋਂ, ਰਿਵਾਜ ਦਾ ਅਰਥ ਹੁੰਦਾ ਹੈ ਰੀਤ। ਸਭਾ ਦੇ ਮਤਲਬ ਸਭ ਜਿਹੜੇ ਵੀ ਹਨ ਉਹਨਾਂ ਦੇ ਵੱਖੋ ਵੱਖ ਰਿਵਾਜ ਹੁੰਦੇ ਹਨ। ਅਗਲਾ ਆਏਗਾ ਮਹੱਤਤਾ, ਅਹਿਮ ਬੱਚੇ ਦੇ ਜੀਵਨ ਵਿੱਚ ਮਾਤਾ ਪਿਤਾ ਦਾ ਪਿਆਰ ਬਹੁਤ ਮਹੱਤਤਾ ਰੱਖਦਾ ਹੈ। ਇਹ ਵਿੱਚੋ ਵਾਕਾਂ ਵਿੱਚ ਵਰਤੋਂ ਸੀਗਾ। ਹੁਣ ਖਾਲੀ ਥਾਵਾਂ ਭਰਨੀਆਂ ਹਨ ਬੱਚੋ। ਪਹਿਲਾ ਹੈ ਬੱਚੋ ਕਿ ਜੰਗਲ ਕੁਦਰਤ ਦੀ ਬਹੁਤ ਵੱਡੀ, ਇੱਥੇ ਬੱਚੋ ਫੀਲ ਕਰਨਾ ਤੁਸੀਂ ਦਾਤ ਹੈ, ਠੀਕ ਹੈ। ਦੂਜਾ ਆਏਗਾ ਮਾਰੂਥਲਾਂ ਉੱਤੇ ਬਹੁਤ ਘੱਟ ਵਰਖਾ ਹੁੰਦੀ ਹੈ। ਤੀਜਾ ਆਏਗਾ ਬੱਚੋ ਬਿਰਖਾ ਦੀਆਂ ਜੜਾਂ ਨਾਲ ਧਰਤੀ ਬੱਚੋ ਆਏਗਾ ਪੋਲੀ ਹੋ ਜਾਂਦੀ ਹੈ। ਚੌਥਾ ਹੈ ਰੁੱਖ ਨੂੰ ਕੱਟਣਾ, ਇੱਥੇ ਫੀਲ ਕਰਨਾ ਹੈ ਪਾਪ, ਪਾਪ ਸਮਝਿਆ ਜਾਂਦਾ ਹੈ। ਔਰ ਪੰਜਵਾਂ ਹੈ ਬੱਚੋ ਅੱਜ ਕੱਲ ਦੇ ਸਮੇਂ ਨੂੰ ਲੋਹੇ ਤੇ ਕੋਲੇ ਦਾ ਯੁੱਗ ਕਿਹਾ ਜਾਂਦਾ। ਹੇਠ ਲਿਖੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਲਿਖੋ ਬੱਚੋ। ਇੰਗਲਿਸ਼ ਵਿੱਚ ਲਿਖਣਾ ਤੇ ਹਿੰਦੀ ਵਿੱਚ ਵੀ ਲਿਖਣਾ। ਜਿਹੜੇ ਹੁੰਦੇ ਹਨ ਵਰਖਸ਼, ਹਿੰਦੀ ਵਿੱਚ ਕਿਹਾ ਜਾਂਦਾ ਹੈ ਵਰਖਸ਼, ਅੰਗਰੇਜ਼ੀ ਵਿੱਚ ਟ੍ਰੀ। ਕਵੀ, ਕਵੀ ਨੂੰ ਬੱਚੋ ਇਸ ਤਰ੍ਹਾਂ ਲਿਖਿਆ ਜਾਂਦਾ ਹੈ ਹਿੰਦੀ ਵਿੱਚ, ਔਰ ਇੰਗਲਿਸ਼ ਵਿੱਚ ਪੋਇਟ ਕਿਹਾ ਜਾਂਦਾ ਹੈ। ਕੁਦਰਤ ਹੁੰਦਾ ਹੈ ਬੱਚੋ ਪ੍ਰਕਿਰਤੀ, ਔਰ ਇੰਗਲਿਸ਼ ਵਿੱਚ ਨੇਚਰ। ਤਬਦੀਲੀ ਹੁੰਦਾ ਹੈ ਬੱਚੋ ਪਰਿਵਰਤਨ, ਬਦਲਾਵ, ਔਰ ਇੰਗਲਿਸ਼ ਵਿੱਚ ਕਿਹਾ ਜਾਂਦਾ ਹੈ ਚੇਂਜ। ਔਰ ਖੇਤੀਬਾੜੀ ਹੁੰਦਾ ਹੈ ਬੱਚੋ ਕ੍ਰਿਸ਼ੀ, ਔਰ ਇੰਗਲਿਸ਼ ਵਿੱਚ ਐਗਰੀਕਲਚਰ। ਹੇਠ ਲਿਖੇ ਸ਼ਬਦਾਂ ਨੂੰ ਸ਼ੁੱਧ ਕਰਕੇ ਲਿਖੋ ਬੱਚੋ। ਇਹ ਅਸ਼ੁੱਧ ਸ਼ਬਦ ਹਨ, ਇਹਨਾਂ ਨੂੰ ਸਾਨੂੰ ਸਹੀ ਕਰਕੇ ਲਿਖਣਾ ਹੈ। ਸਿਹਤ, ਸਿਹਤ ਨਹੀਂ ਹੁੰਦਾ ਪੰਜਾਬੀ ਵਿੱਚ, ਸਿਹਤ ਕਿਹਾ ਜਾਂਦਾ ਹੈ। ਸ਼ਹਿਰ, ਸ਼ਹਿਰ ਨਹੀਂ ਪੰਜਾਬੀ ਵਿੱਚ ਸ਼ਹਿਰ ਕਿਹਾ ਜਾਂਦਾ ਹੈ। ਔਰ ਵਾਯੂਮੰਡਲ ਨਹੀਂ ਹੁੰਦਾ, ਵਾਯੂਮੰਡਲ ਹੁੰਦਾ ਹੈ। ਲਾਭ ਨਹੀਂ ਹੁੰਦਾ ਬੱਚੋ, ਲਾਭ ਪੰਜਾਬੀ ਵਿੱਚ ਲਾਭ ਕਿਹਾ ਜਾਂਦਾ ਹੈ। ਔਰ ਯੁੱਗ, ਯੁੱਗ ਨਹੀਂ ਬੱਚੋ ਯੁੱਗ। ਬੱਚੋ ਇਸ ਤਰ੍ਹਾਂ ਆਪਾਂ ਕਰਨਾ ਸੀ ਤੁਹਾਡਾ ਇਹ ਚੈਪਟਰ ਹੁਣ ਕੰਪਲੀਟ ਹੁੰਦਾ ਹੈ ਬੱਚੋ। ਤੁਹਾਡਾ ਜਿਹੜਾ ਸੈਕਿੰਡ ਚੈਪਟਰ ਸੀ ਕੰਪਲੀਟ ਹੈ ਬੱਚੋ। ਨੈਕਸਟ ਵੀਡੀਓ ਵਿੱਚ ਬੱਚੋ ਆਪਾਂ ਕਰਾਂਗੇ ਥਰਡ ਚੈਪਟਰ ਰਾਣੀ ਸਾਹਿਬ ਕੌਰ, ਰੀਡ ਵੀ ਕਰਾਂਗੇ ਉਹਦੇ ਕੁਸ਼ਚਨ ਆਂਸਰ ਕੀ ਕਰਾਂਗੇ।
बच्चों वीडियो को लाइक तो शेयर करना थोड़ा काम है और चैनल में भी सब्सक्राइब कर देना जे तुसी नहीं कर रखा था। थैंक यू।